बिस्मिल्लाहिर्रहमानिर्रहीम, अस्सलाम वालेकुम व्यूअर्स, विलेज गाइड में शामदीद। आज हम आपको लेकर आए हैं रोटी बाजवा में, जहाँ पे एक बासलाहियत नौजवान ने जो है एक बकरी से कारोबार शुरू किया था बकरियों का, और अल्हम्दुलिल्लाह वो अल्लाह ताला ने इतना बरकत डाली है कि आज वो एक बकरी से उन्होंने 30 बकरियाँ जो हैं वो हो गई हैं। तो आज हम उनसे बात करेंगे कि उन्होंने कब ये शुरू किया और कैसे जो एक से 30 बकरियां हो गई हैं। तो सारा मुकम्मल इंटरव्यू देखने के लिए हमारी वीडियो जो है ये मुकम्मल एंड तक देखें, और हमारा चैनल विलेज गाइड जो है इसको जिन्होंने अभी तक सब्सक्राइब नहीं किया सब्सक्राइब कीजिए। हम इस तरह की मज़ीद बहुत सी वीडियो जो है आपको आपके लिए लेते आएँगे। चलें तो आज का इंटरव्यू शुरू करते हैं। अस्सलाम वालेकुम। वालेकुम अस्सलाम। अच्छा भाई, अपना नाम दसो की ना? आसफ अली। आसफ, तुहाड़ा पिंड केड़ा भला? रुड़की बाजवा। रुड़की बाजवा। अच्छा, ते ए दसो के बकरियां किदू दू रखियां दो? हां ए कोई तकरीबन कोई 4 तो साल हो गए ना, साढ़े 3-4 साल। अच्छा, ए दसो किनियां बकरियां शुरू कीता है? ए एक बकरी तो। अच्छा, ते जड़ी बकरी लई हो पिंडू लई ही या बारू मंडी जो कि तो ले के आए हो? पिंडू लई ही बकरी है के तो लाल हो तो वो सुई ही है जनू। ते वो एक पूरी थी एक बची साडे को तो फिर वादा बने आ। ठीक हो गया, ठीक हो गया। अच्छा, ते बकरी किने दी लई है जे? बकरियां हुन लई ही 6000 मार ले ली ते ले ला। ठीक है, ते बकरी जड़े सुई लई ही या सून वाली लई ही? सुई लई ही ना ते मगर छोटे छोटे जा हन। ठीक है, ते उस तो बाद ते बच्चे जड़े ने एक लेली एक लेला उस लेली तो वादा होया सारा? हाँ जी। अच्छा, ते जड़ी लेली हो कितनी देर बाद बकरी बन गई बच्चे देने दे काबल बन गए? ओ कोई 8 महीने की होनी है। ठीक है, ते पहले सुबह च ने लेली ने कितने बच्चे दिते हैं? पहले सुबह च एक लेला दिता है। सही है, ते जड़ी बकरी लेई हो केड़ी नस्ल दी ही? ते अगू जड़ा देसी दोगली। देसी दोगली, ठीक है। ते एक बकरी जड़ी है ए साल च किन्ने सूए दे हड़दी है? तो ठीक है, ते एक सूए च मैक्सिमम किन्ने एक बच्चे देंदी है बकरी? कई 3 भी देंदियां ने, कई 4 भी, कई 2 भी देंदियां ने। अच्छा, तुहाड़े कोल जड़ी बकरियां ने किन्ने आई है तक मैक्सिमम बच्चे दे चुके हैं? ते घट तो घट किन्ने दिते ने? घट तो घट एक ही ने, ते घट तो घट 2 जां ते 4 भी दिते ने साडे। सही, बकरी साडी पुरानी बकरी है, ओ फड़क लियावां? नहीं नहीं, फड़क लियाउण दी लोड़ ठीक है। ब्रीडर तुहाड़ा अपना ही है या बाहर दे किसी अच्छी नस्ल दे ब्रीडर को अपनी बकरियां नु ब्रीड करवा रहे हो तो आगे अच्छी नस्ल दी बकरियां हासिल होन? ले ला वे एक को देसी हुंदा को अपने को भी है तो पर बानी दे ई दा ई ते बेच दे हन बड़े बड़े बकरे हन। ठीक है, केड़ी नस्ल दे बकरे ने? देसी बकरे हन। देसी दोगले ही ने? नहीं नहीं, वो देसी बकरे हन। ठीक है, उन्हां दी मां भी इत्थे ही है। ठीक है, बकरियां जेड़ा लैनियां होन ते कित्थों लैनियां चाहिदियां ने? पिंडां च फेर के या मंडी च लैनियां चाहिदियां ने? ਪਿੰਡਾਂ ਹੀ ਫਿਰ ਕਰੇ ਲੋ ਜੋ ਮੰਡੀ 'ਚੋਂ ਲਿਆ ਕਿਸੇ ਨੂੰ ਕੋਈ ਨੁਕਸਾਨ ਹੋ ਜਾਂਦਾ, ਕੋਈ ਚੰਦਰੀ ਬਣੀ ਹੁੰਦੀ ਹੈ ਥਾਣਾ, ਅਤੇ ਉੱਥੋਂ ਤਾਂ ਨਹੀਂ ਲੈਣੀਆਂ ਚਾਹੀਦੀਆਂ ਜੇ ਸੂਣ ਲੱਗਿਆ ਅਤੇ ਫਿਰ ਸਿਆਪਾ ਰਹਿੰਦਾ। ਠੀਕ ਹੈ, ਬੱਕਰੀ ਸੂਈ ਲੈਣੀ ਚਾਹੀਦੀ ਜਾਂ ਸੂਣ ਵਾਲੀ ਲੈਣੀ ਚਾਹੀਦੀ ਹੈ? ਸੂਈ ਸੂਣ ਵਾਲੀ ਲੈਣੀ ਚਾਹੀਦੀ ਹੈ ਸਰ। ਅੱਛਾ, ਇਹ ਦੱਸੋ ਕਿ ਬੱਕਰੀ ਦੇ ਬੱਚੇ ਜਿਹੜੇ ਨੇ ਇਹ ਕਿੰਨੇ ਕੁ ਪਲ ਜਾਂਦੇ ਨੇ ਅਤੇ ਕਿੰਨੇ ਮਰ ਜਾਂਦੇ ਨੇ? ਨੁਕਸਾਨ ਵੀ ਬੜਾ ਹੋ ਜਾਂਦਾ ਤੇ ਪਲ ਵੀ ਭਰੇ ਜਾਂਦੇ ਨੇ। ਅੱਛਾ, ਕਿਹੜੇ ਮੌਸਮ ਦੇ ਵਿੱਚ ਬੱਕਰੀ ਸੂਏ ਤੇ ਇਹਦੇ ਬੱਚੇ ਪਲ ਜਾਂਦੇ ਨੇ? ਐ ਗਰਮੀ ਦੇ ਮੌਸਮ 'ਚ ਸੂਏ। ਠੀਕ ਹੈ, ਸਿਆਲੇ ਤਾਂ ਠੰਡ ਲੱਗ ਕੇ ਤੇ ਬਿਮਾਰ ਬਿਮੂਰ ਆ ਜਾਂਦੇ, ਬਿਮਾਰੀਆਂ ਲੱਗ ਜਾਂਦੀਆਂ ਨੇ ਕਾਫੀ ਜ਼ਿਆਦਾ। ਅੱਛਾ, ਬੱਕਰੀ ਦੇ ਜਿਹੜੇ ਜਾ ਨੇ ਇਹਨਾਂ ਨੂੰ ਦੁੱਧ ਕਿੰਨਾ ਕੁ ਛੱਡਣਾ ਚਾਹੀਦਾ? ਜਿੰਨਾ ਮਰਜ਼ੀ ਆਪਣੇ ਦੇ ਜਿੰਨਾ ਮਰਜ਼ੀ ਛੱਡਣ, ਰੱਜ ਕੇ ਪੀਣ ਦੁੱਧ ਆਪਣੀ ਮਾਵਾਂ ਦਾ। ਠੀਕ ਹੈ, ਦੁੱਧ ਪੀਣ ਨਾਲ ਬਿਮਾਰ ਤਾਂ ਨਹੀਂ ਹੁੰਦੇ? ਨਹੀਂ ਨਹੀਂ, ਬਿਮਾਰ ਨਹੀਂ ਹੁੰਦੇ। ਠੀਕ ਹੈ, ਅਤੇ ਜਿਹੜਾ ਲੇਲਾ ਜਿਹੜਾ ਵੇ ਇਹ ਕਿੰਨੀ ਕੁ ਦੇਰ ਦਾ ਜਿਹੜਾ ਨਾ ਬਰੀਡਰ ਬਣ ਜਾਂਦਾ, ਮਤਲਬ ਕਿ ਬੱਕਰੀਆਂ ਲਾਉਣ ਲੱਗ ਪੈਂਦਾ? ਇਹ ਕੋਈ ਤਕਰੀਬਨ ਕੋਈ 5-6 ਮਹੀਨੇ ਜਾਂ 8 ਮਹੀਨੇ ਬੱਕਰੀਆਂ ਲਾਉਣ ਲੱਗ ਪੈਂਦਾ। ਠੀਕ, ਅਤੇ ਇਹ ਦੱਸੋ ਕਿ ਤੁਹਾਡੇ ਕੋਲ ਜਿਹੜੀਆਂ ਸਾਰੀਆਂ ਬੱਕਰੀਆਂ ਨੇ ਇਹ ਤੁਹਾਡੇ ਘਰ ਦੀਆਂ ਹੀ ਨੇ ਜਾਂ ਤੁਸੀਂ ਮੁੱਲ ਲਈਆਂ ਨੇ? ਇਹ ਘਰ ਦੀਆਂ ਨੇ ਸਾਰੀਆਂ। ਸਾਰੀਆਂ ਘਰ ਦੀਆਂ? ਅੱਛਾ, ਜਿਹਨਾਂ ਇਹਨਾਂ ਦੀ ਮਾਂ ਸੀ ਨਾ, ਮਾਵਾਂ ਕੋਈ ਲਾਲ ਹੋ, ਕੋਈ ਇਸ ਤਰ੍ਹਾਂ ਲਾਲ ਹੋ, ਕੁਛ ਮਰ ਮੁਰ ਗਏ ਨੇ, ਅਤੇ ਕਾਫੀ ਜਿਹੜੇ ਨਾ ਸੂਏ ਸਾਡੇ ਜਿਹੜੇ ਨਾ ਮਿਸ ਹੋਏ ਨੇ, 2-3 ਸੂਏ ਮਿਸ ਹੋਏ ਨੇ। ਠੀਕ ਹੈ, ਕਿੰਨੀਆਂ ਕੁ ਬੱਕਰੀਆਂ ਤੁਹਾਡੇ ਕੋਲ? ਇਹ 30 ਹੋਣੀਆਂ ਨੇ। ਠੀਕ ਹੈ, ਅਤੇ ਕਿੰਨੀਆਂ ਬੱਕਰੀਆਂ ਨੇ ਅਤੇ ਕਿੰਨੇ ਲੇਲੇ ਨੇ ਵਿੱਚ? ਬੱਕਰੀਆਂ ਨੇ 7-8 ਲੇਲੇ ਹੋਣੇ ਨੇ, ਅਤੇ ਬਾਕੀ ਬੱਕਰੀਆਂ ਨੇ ਕੁਛ। ਅੱਛਾ, ਜਦੋਂ ਬੱਕਰੀਆਂ ਲਈਆਂ ਨੇ ਤੁਸੀਂ ਖੁਦ ਲਈਆਂ ਹਨ ਜਾਂ ਤੁਹਾਡੇ ਵਾਲਾ ਸਾਹਿਬ ਨੇ ਲਈਆਂ ਹਨ? ਵਾਲ ਸਾਹਿਬ ਨੂੰ ਲਈਆਂ, ਇੱਕ ਬੱਕਰੀ ਲਈ ਸੀ। ਠੀਕ ਹੈ, ਉਸ ਤੋਂ ਬਾਅਦ ਤੁਸੀਂ ਸੰਭਾਲਣ ਡੇ ਹੋ ਜਾਂ ਵਾਲਾ ਸਾਹਿਬ ਨਾਲ ਸੰਭਾਲ? ਉਹ ਕਿਤੇ ਕੰਮ ਸ਼ਾਮ ਕੋਈ ਪੈ ਗਿਆ ਹੋਏ, ਉਹ
ਖੁਸ਼ੀ ਗਮੀ ਦਾ ਉਹ ਤੁਸੀਂ ਪੜ੍ਹਦੇ ਹੋ ਜਾਂ ਸਿਰਫ ਬੱਕਰੀਆਂ ਦਾ ਹੀ ਕਾਰੋਬਾਰ ਕਰਦੇ ਹੋ? ਨਹੀਂ ਪੜ੍ਹਨੇ ਹਾਂ। ਠੀਕ ਹੈ, ਮਰਾ ਗਈ ਤਾਂ ਮੈਂ ਛੱਡ ਗਿਆ ਸਕੂਲ। ਠੀਕ ਹੋ ਗਿਆ, ਉਹ ਮੁੰਡਾ ਭਲੂਰੇ ਪੜ੍ਹਦਾ ਹੀ, ਉਹਨੇ ਵੀ ਛੱਡ ਛੱਡਿਆ। ਠੀਕ ਹੈ, ਬੱਕਰੀਆਂ ਨੂੰ ਆਉਣ ਵਾਲੀਆਂ ਬਿਮਾਰੀਆਂ ਕਿਹੜੀਆਂ ਕਿਹੜੀਆਂ ਨੇ ਅਤੇ ਉਹਨਾਂ ਦੀ ਅਲਾਮਤ ਦੱਸੋ। ਉਹਨਾਂ ਦੀਆਂ ਕੋਈ ਗਿਲੜ ਸ਼ਿਲੜ ਬਣ ਜਾਂਦਾ ਵੇ। ਠੀਕ ਹੈ, ਮੂੰਹਖੋਰ? ਮੂੰਹਖੋਰ, ਕੀੜਾ ਸ਼ਿਲੜ, ਠੋਰ ਠੋਰ ਆ ਜਾਂਦੀ ਹੈ। ਠੀਕ ਹੈ, ਗਿਲੜ ਹੋਈ ਹੈ ਅਤੇ ਕੀ ਇਲਾਜ ਕਰਾਇਆ ਜੀ? ਦਵਾਈ ਸ਼ਵਾਈ, ਗਿਲੜ ਦੀ ਦਵਾਈ ਹੁੰਦੀ ਹੈ, ਉਹ ਦੇਈ ਦੀ ਲਿਆ ਕੇ। ਠੀਕ ਹੈ, ਅਤੇ ਮੂੰਹਖੋਰ ਦਾ ਕੀ ਇਲਾਜ ਕਰਦੇ ਹੋ? ਮੂੰਹਖੋਰ ਦਾ ਪਿਨਕੀ ਦਾ ਪਾਣੀ ਬਣਾ ਕੇ ਗਰਮ ਕਰਕੇ ਪਿਨਕੀ ਵਿੱਚ ਪਾ ਕੇ ਅਤੇ ਲਾ ਕੇ ਉਹ ਪਾਉਂਦੇ ਹਾਂ, ਅਤੇ ਉਹਦੇ ਨਾਲ ਆਰਾਮ ਆ ਜਾਂਦਾ ਸੀ, ਅਤੇ ਫਟਕੀ ਵਿੱਚ ਪਾ ਲਈ ਜੀ। ਇਹ ਜਿਹੜੇ ਆਉਂਦੇ ਨੇ ਬੱਕਰੀ ਲਾਲ ਹੋ ਗਈ ਹੈ, ਇਹ ਕੀ ਵਜ੍ਹਾ ਬਣਦੀ ਹੈ ਇਹਨੂੰ ਬੱਕਰੀਆਂ ਲਾਲ ਜਿਹੜੀਆਂ ਹੋ ਜਾਂਦੀਆਂ? ਗੁਰਦੇ 'ਚ ਭੀੜ ਹੋ ਜਾਂਦੀ ਹੈ, ਕਿਸੇ ਨੂੰ ਕਿਤੇ ਹੋ ਜਾਂਦੀ ਹੈ, ਕਿਸੇ ਪੱਤਰ ਅੜ ਜਾਂਦਾ ਵੇ ਗਲੇ ਦੇ ਵਿੱਚ, ਉਹਦੀ ਵਜ੍ਹਾ ਤੋਂ ਕਿਉਂ ਦਾਣਾ ਛਾਣਾ ਖਾ ਕੇ ਅਤੇ ਫੂਕ ਚੜ੍ਹ ਜਾਂਦੀ, ਹਵਾ ਬਣ ਜਾਂਦੀ ਹੈ, ਉਹ ਤੋਂ ਆਫੜ ਜਾਂਦੀਆਂ ਨੇ। ਠੀਕ ਹੈ, ਫਾਰਾ ਹੋ ਜਾਂਦਾ ਉਹਨਾਂ ਨੂੰ, ਤਾਂ ਵਾਸਤੇ ਲਾਲ ਕਰ ਲੈਂਦੇ। ਠੀਕ ਹੈ, ਬੱਕਰੀ ਦੀ ਕੀਮਤ ਕੀ ਅੱਜ ਕੱਲ੍ਹ ਤੁਹਾਡੇ ਕੋਲ ਕਿਸੇ ਨੇ ਬੱਕਰੀ ਖਰੀਦਣੀ ਹੋਏ? 40,000 ਦੀ ਹੁੰਦੀ, ਨਸਲੀ ਤੋਂ ਨਸਲੀ 50-60,000 ਦੀ ਹੁੰਦੀਆਂ ਨੇ। ਠੀਕ, ਅਤੇ ਲੇਲਾ ਜਿਹੜਾ ਵੇ ਇਹ ਕਿੰਨੇ ਕੁ ਦਾ ਮਿਲ ਜਾਂਦਾ ਹੈ ਜਿਹੜਾ ਅੱਗੋਂ ਕੁਰਬਾਨੀ 'ਤੇ ਲੱਗ ਜਾਏ? ਕੁਰਬਾਨੀ ਦਾ ਇਹ ਛੋਟਾ ਲੈਣਾ ਜਿਹੜਾ ਅੱਗੋਂ ਕੁਰਬਾਨੀ ਲੱਗ ਜਾਏ, ਕੋਈ 25-30,000 ਦਾ ਮਿਲ ਜਾਂਦਾ। ਅੱਛਾ, ਬੱਕਰੀਆਂ ਰੱਖਣਾ ਜ਼ਿਆਦਾ ਫਾਇਦੇਮੰਦ ਜਾਂ ਭੇਡਾਂ ਰੱਖਣਾ ਜ਼ਿਆਦਾ ਫਾਇਦੇਮੰਦ? ਰੱਖਣਾ ਜ਼ਿਆਦਾ ਮੰਦ ਹੈ। ਵਾਧਾ ਕਿੱਦਾਂ ਜ਼ਿਆਦਾ ਹੁੰਦਾ ਭੇਡਾਂ ਦਾ ਜਾਂ ਬੱਕਰੀਆਂ ਦਾ? ਬੱਕਰੀਆਂ ਦਾ ਹੁੰਦਾ 4-4 ਜ਼ਿਆਦਾ ਦਿੰਦੀਆਂ, ਕੋਈ 3 ਦਿੰਦੀਆਂ, ਕੋਈ 2 ਦਿੰਦੀਆਂ। ਭੇਡਾਂ ਕਿੰਨੀਆਂ ਬੱਚੇ ਦਿੰਦੀਆਂ? ਭੇਡਾਂ 1 ਜਾਂ 2 ਸਿਰਫ। ਠੀਕ, ਭੇਡਾਂ ਰੱਖ ਕੇ ਵੇਖੀਆਂ ਨੇ ਕਿ ਨਹੀਂ? ਭੇਡਾਂ ਤਾਂ ਨਹੀਂ ਰੱਖੀਆਂ ਹੈ। ਬੱਕਰੀਆਂ ਰੱਖ ਕੇ ਇਹਨਾਂ ਨੂੰ ਚਰਾਈ ਕਰਾਉਣਾ ਜ਼ਰੂਰੀ ਹੈ ਜਾਂ ਨਹੀਂ? ਜ਼ਰੂਰੀ ਹੈ ਇਹਨਾਂ ਨੂੰ ਚਰਾਈ ਕਰਾਉਣਾ। ਰੋਜ਼ ਚਰਾਉਂਦੇ ਹੋ ਜਾਂ ਜਦੋਂ ਪੈਲੀਆਂ ਵਿਹਲੀਆਂ ਹੁੰਦੀਆਂ ਉਦੋਂ ਚਰਾਉਂਦੇ? ਰੋਜ਼ ਹੀ ਰੋਜ਼ਾਨਾ ਹੀ। ਅਤੇ ਚਰਾਉਣ ਵਾਸਤੇ ਕਿੱਥੇ ਲੈ ਕੇ ਜਾਂਦੇ ਹੋ? ਬੜੀ ਬੜੀ ਦੂਰ ਜਾਈਦਾ ਵੇ, ਇੱਥੇ ਚੱਕ ਲਈਏ ਚੱਕ ਹੈ, ਪਰ ਇੰਗਾ ਨਾ ਐਸਾ ਪਵਾਈਆਂ, ਸਾਰੇ ਪਿੰਡ ਖਰੀਦੇ ਨੇ, ਕੋਈ ਪੱਤਰ ਛੱਤਰ ਪਾ ਲਏ, ਕੋਈ ਐਸਾ ਕੋਈ ਪੈ ਜਾਂਦਾ। ਅੱਛਾ, ਸੜਕੇ ਲੰਘਦੇ ਆ ਬੱਕਰੀਆਂ ਜਿਹੜੀਆਂ ਨੇ ਦੂਸਰਿਆਂ ਦੀਆਂ ਫਸਲਾਂ 'ਚ ਵੀ ਪੈ ਜਾਂਦੀਆਂ ਨੇ, ਅਤੇ ਮਾਲਕ ਗੁੱਸੇ ਨਹੀਂ ਹੁੰਦੇ? ਨਹੀਂ, ਉਹਨਾਂ ਕੋਲ ਮੋਰ ਲਈਦਾ ਅਤੇ ਹੁੰਦੇ ਤਾਂ ਹੈ ਨਹੀਂ ਗੁੱਸੇ, ਪਰ ਉਹ ਮੋਰ ਲਈਦੇ ਨੇ। ਠੀਕ ਹੈ। ਅੱਛਾ, ਇਹ ਦੱਸੋ ਕਿ ਜਿਹੜਾ ਨਾ ਅਗਰ ਚਰਾਈ ਨਾ ਕਰਾਉਣੀ ਹੋਏ ਤਾਂ ਫਿਰ ਇਹਨਾਂ ਨੂੰ ਕੀ ਪਾਉਣਾ ਚਾਹੀਦਾ? ਚੱਲ ਪਾਣੀ ਨਾ, ਤੂੜੀ ਵੰਡਾ ਪਾ ਲਓ। ਠੀਕ, ਬੱਕਰੀਆਂ ਜਿਹੜੀਆਂ ਨੇ ਇਹਨਾਂ ਨੂੰ ਤੁਸੀਂ ਕਿੰਨੀ ਜਗ੍ਹਾ 'ਚ ਰੱਖਿਆ? 2 ਕਮਰਲੇ ਹੋਣੀ ਹੈ ਜਗ੍ਹਾ। ਹਵੇਲੀ ਆਪਣੀ? ਘਰ 'ਚ ਰੱਖੀਆਂ। ਘਰ 'ਚ ਰੱਖੀਆਂ? ਠੀਕ, ਅਤੇ ਢਾਰਾ ਸ਼ਾਰਾ ਬਣਾਇਆ ਜਾਂ ਖੁੱਲ੍ਹੇ 'ਚ ਬੰਨਦੇ ਢੱਕਦੇ? ਨਹੀਂ, ਪਹਿਲਾਂ ਹਾਂ ਕਮਰੇ 2-6 ਨੂੰ ਸਿਆ, ਉਹਨਾਂ ਵਿੱਚ ਠੰਡ ਹੁੰਦੀ ਹੈ, ਪਹਿਲਾਂ ਬਾਹਰ ਵੱਜੀਆਂ ਹੁੰਦੀਆਂ, ਫਿਰ ਬਾਅਦ ਅੰਦਰ ਘਰ ਛੱਡਣੇ। ਠੀਕ, ਇਹਨਾਂ ਦੀ ਰੋਜ਼ ਦੀ ਰੂਟੀਨ ਕੀ? ਇਹਨਾਂ ਨੂੰ ਘਰ ਹੋਰ ਕੋਈ ਸ਼ੈ ਤਾਂ ਨਹੀਂ ਪਾਉਂਦੇ? ਕੋਈ ਕੋਈ ਸ਼ੈ ਨਹੀਂ, ਸਿਰਫ ਚਰਾਈ 'ਤੇ ਰੱਖੀਆਂ ਨੇ। 11-11 ਵਜੇ ਖੋਲ੍ਹਣੀਆਂ ਨੇ, ਸ਼ਾਮੀ 5-6 ਲੈ ਜਾਣੀਆਂ ਨੇ ਜਾ ਕੇ ਬੰਨ ਛੱਡਿਆ, ਕੋਈ ਸੁਬਹਾ ਫਿਰ 10-11 ਵਜੇ ਖੋਲ੍ਹਣੀਆਂ ਨੇ ਅਤੇ ਫਿਰ ਜਾ ਕੇ। ਠੀਕ ਹੈ, ਅਤੇ ਪਾਣੀ ਛਾਣੀ ਡਾਣ ਦਾ ਕੀ ਟਾਈਮ? ਸੁਬਹਾ ਪਾਣੀ ਡਾਂਦੇ ਖੋਲ੍ਹ ਕੇ ਜਾਂ ਬਾਹਰੋਂ ਪੱਤਰ ਛੱਤਰ ਖਾਣੇ ਨੇ, ਅਤੇ ਫਿਰ ਇਹਨਾਂ ਨੇ ਪਾਣੀ ਪੀਣਾ ਹੁੰਦਾ, ਇਹਨਾਂ ਡਾਂਦੇ ਆ ਪਾਣੀ। ਬੱਕਰੀਆਂ ਪਾਲਣ ਦਾ ਕਾਰੋਬਾਰ ਜਿਹੜਾ ਹੈ ਇਹ ਕਿੰਨੀਆਂ ਬੱਕਰੀਆਂ ਤੋਂ ਸਟਾਰਟ ਕੀਤਾ ਜਾਏ ਤਾਂ ਕਿ ਤਜਰਬਾ ਵੀ ਹੋਈਏ ਅਤੇ ਨੁਕਸਾਨ ਵੀ ਨਾ ਹੋਏ? ਰੱਖਣਾ ਚਾਹੀਦਾ, 1 ਵੀ ਹੋ ਜਾਂਦਾ ਕੋਈ ਨੁਕਸਾਨ ਨਾ ਹੋਏ, ਬਸ ਲਾਣਾ ਅਤੇ 1 ਵੀ ਹੋ ਸਕਦਾ ਵੀ ਜ਼ਿਆਦਾ, ਅਤੇ ਜੇ ਜੇ ਬਹੁਤਾ ਸ਼ੌਂਕ ਹੈ ਤਾਂ ਫਿਰ ਜ਼ਿਆਦਾ ਵੀ ਲੈ ਸਕਦਾ ਬੰਦਾ। ਦਿਹਾੜੇ 'ਤੇ ਜਿਹੜੇ ਬੱਕਰੀਆਂ ਦੇਈਦੀਆਂ ਨੇ ਉਹ ਫਾਇਦੇਮੰਦ ਨੇ ਜਾਂ ਨੁਕਸਾਨ ਦੇ? ਫਾਇਦੇਮੰਦ ਵੀ ਬੜਾ ਵੀ, ਨੁਕਸਾਨ ਵੀ ਬੜਾ। ਦਿਹਾੜਾ ਜਿਹੜਾ ਬੱਕਰੀਆਂ ਦਾ ਇਹ ਕਿਵੇਂ ਵੰਡਦੇ ਨੇ, ਮਤਲਬ ਕੀ ਹਿਸਾਬ ਹੁੰਦਾ ਇਹਦਾ ਦਿਹਾੜੇ ਦਾ? ਦਿਹਾੜਾ ਜਿਹੜਾ 1 ਤੁਸੀਂ ਬੱਕਰੀ ਲਈ ਹੈ, ਜਿੱਤੇ ਨੇ 2,000। ਹਾਂਜੀ, 1 ਤੁਹਾਡਾ ਹੋਣਾ ਅਤੇ ਉਹ ਮਾਲਕ ਦਾ ਹੋਣਾ ਜਿਹਨੇ ਦਿੱਤੀ ਹੈ ਦਿਹਾੜੇ, ਜੇ 3 ਦਿਨ ਅਤੇ 1 ਤੁਹਾਡਾ ਅਤੇ 1 ਉਹਨਾਂ ਦਾ, 1 ਦਾ ਮੁੱਲ ਪੈ ਜਾਣਾ ਉਹ ਤੋਂ ਪੈ। ਠੀਕ ਹੋ ਗਿਆ। ਅੱਛਾ, ਇਹ ਦੱਸੋ ਕਿ ਬੱਕਰੀਆਂ ਤੋਂ ਤਾਂ ਸਾਲ 'ਚ ਕਿੰਨਾ ਖਰਚਾ ਆ ਜਾਂਦਾ? ਤਕਰੀਬਨ ਕੋਈ 1-1.25 ਲੱਖ ਆ ਜਾਂਦਾ ਸਾਲ ਦੇ ਵਿੱਚ। ਇਹ ਦੱਸੋ ਕਿ ਤੁਹਾਨੂੰ ਸਲਾਨਾ ਮੁਨਾਫਾ ਕਿੰਨਾ ਕੁ ਹੋ ਜਾਂਦਾ ਮਾਲ ਵੇਚਣ ਤੋਂ ਬਾਅਦ? 3-4 ਲੱਖ, 3.5 ਲੱਖ ਦਾ ਵਿਕ ਜਾਂਦਾ ਮਾਲ। ਠੀਕ ਹੈ, ਮਤਲਬ ਕਿ 6-7 ਲੈ ਲਿਆ ਹੁਣ ਤੇ। ਠੀਕ ਹੈ, ਅਤੇ ਲੋਕਾਂ ਨੂੰ ਕੀ ਮਸ਼ਵਰਾ ਦਿਓਗੇ ਬੱਕਰੀਆਂ ਦਾ ਰੱਖਣ ਦੇ ਬਾਰੇ 'ਚ? ਬੱਕਰੀਆਂ ਵੀ ਸੁਣਨਾ ਅਤੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਰੱਖਣੀਆਂ ਚਾਹੀਦੀਆਂ, ਬਰਕਤ ਪੈਂਦੀ ਹੈ, ਨਾਲੇ ਅੱਲਾਹ ਦਾ ਫਰਮਾਨ ਹੈ। ਬਹੁਤ ਸ਼ੁਕਰੀਆ ਬਾਈ ਤੁਹਾਡਾ, ਬਹੁਤ ਅੱਛੀ ਇਨਫੋਰਮੇਸ਼ਨ ਨਾਜ਼ਰੀਨ ਨਾਲ ਤੁਸੀਂ ਸ਼ੇਅਰ ਕੀਤੀ ਹੈ। ਅਤੇ ਨਾਜ਼ਰੀਨ, ਅੱਜ ਕੀ ਵੀਡੀਓ ਜੋ ਹੈ ਵੋ ਯਹਾਂ ਤੱਕ ਥੀ, ਤੋ ਜਿਨ ਲੋਗੋਂ ਨੇ ਅਭੀ ਤੱਕ ਹਮਾਰਾ ਚੈਨਲ ਵਿਲੇਜ ਗਾਰਡ ਸਬਸਕ੍ਰਾਈਬ ਨਹੀਂ ਕੀਆ,
तो हमारी दरख्वास्त है उनसे वो हमारा चैनल विलेज गाइड सब्सक्राइब कीजिए और वीडियो को लाइक और शेयर कीजिए ताकि हमारी हौसला अफजाई हो सके।